मेरे वालों तुम सारों जी प्यार भरी सत श्री अकाल। उम्मीद करते हैं सारे जने बहुत ही कैंट होंगे। तो अज दो फिल्मों के ट्रेलर रिलीज़ हुए हैं, मूसा जट और किस्मत टू। एमी विर्क का ट्रेलर आप देखना पहला, मूसा जट आप देखना बाद। सरगुन मेहता जगदीप सिद्धू 23 सितंबर ठीक है। सारे जने देखना ना भूलो तो अपना रिएक्शन देख लो। हूँ सारे जने मैं रात दे हुए आ 9:15 बजे तो मैं क्या चलो वीडियो बना लिए थोड़े लिए ठीक है। सारे जने चैनल सब्सक्राइब कर लियो एंड वीडियो लाइक कर लियो तो कमेंट जरूर करके जाए जो भी थोड़ी राय है, चाहे मैं गाला कट जाओ चाहे प्यार दे जाओ ठीक है जी, पर कमेंट जरूर करके जाओ क्योंकि पता तो लगना चाहिए ना कि तुम की सोचते हो मेरे बारे थोड़ी की राय है ना। तो देखते हैं वीडियो यार आ जाओ। अच्छा सारे जने कमेंट पक्का करो अज। मैं एक्साइटेड हाँ वैसे यह ट्रेलर देखने, तो लोगो जी आ रहा पर कोई ना आप एमी करके देख लें। ओए क्या बात है, पहला जड़ा सीन है ये तो पहली फिल्म वाला नहीं गा ये वाला सीन पार्ट वन का है ना, एंड दे सीगा मेरे ख्याल। बाकी मैं याद नहीं यार, मैं वैसे भी भुलक्कड़ बहुत हाँ। ओके एक कि इनका दूजा जन्म होया है ना, टीजर बेच आप किया एक डायलॉग घैंट सीगा यार। आ शॉट बड़ी चली है ना हाली। ओए होए होए स्टोरी डिफरेंट है, कोई कंटिन्यू तो चलो होनी की है। वैसे वैसे मैं गल वेखो किदा दी कीती है ना, मतलब पता ही जो एंड ते एक जना बंदा उच मर गया तो स्टोरी कंटिन्यू किदा होएगी भरा। चूड़ा वाया वे आता ज्योति नूरा नी है ना, नूरा ज्योति जेडियां सिस्टर्स। आवाज बहुत जबरदस्त है इन्हें। बाहर चल गए इको शहर ही गए चले सारे। अच्छा ये तो बड़ा वो दिखाया ना कि हुण एज्ड हो गया एमी, बाद दा दिखाया है व्याह तो किसी होर नाल हुंदा। क्या बात है भा, चकते फटे इन्होंने तो। अच्छा एंड एंड रोन होनी हटती है। सही है 23 सितंबर नूं। अच्छा स्टोरी जे आपां गैस करिए गैस की हो सकती है, स्टोरी मिलने दे हो सकती है कि जिहदे नाल मतलब जानी नाल सरगुण मेहता दा विआह हुंदा है ना, ते जिहड़े फिल्म दा ओह करैक्टर होगा जिहदे नाल विआह हुंदा मतलब जानी नाल, ते फिल्म दे विच उहनूं मेरे ख्याल मार देणगे शायद, मे बी मैनूं लगदा होप सो हो सकदा इदां, ते उहदे करके मतलब दुबारा आऊगा उहनूं मतलब कि जिदा वो कहें ना सहारा देन, ते तां गया होना वो दोबारा बार। बाकी फिल्म देखांगे की हुंदा उहदे विच फिल्म, ते पर काफ़ी सारी इंट्रस्टिंग जी आ। जिदा टीजर विच इन्होंने वो दिखाता कि विआह होया है ना, ते हुण इन्होंने टीजर नहीं सी एक्चुअली गाना सीगा।
ਅੱਛਾ ਹਾਂ, ਕਿਸੇ ਦਾ ਕਮੈਂਟ ਵੀ ਆਇਆ ਸੀਗਾ ਕਿ ਇਹ ਗਾਣਾ ਮਤਲਬ ਕਿ ਫਿਲਮ ਦਾ ਨਹੀਂ ਗਾ। ਓਕੇ, ਫਿਰ ਤਾਂ ਸਟੋਰੀ ਡਿਫਰੈਂਟ ਹੈ, ਫਿਰ ਇਹਦਾ ਮਤਲਬ ਜਾਨੀ ਫਿਲਮ ਦੇ ਵਿੱਚ ਨਹੀਂ ਹੈਗਾ। ਓਕੇ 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 ਓਕੇ, ਜੇ ਜਾਨੀ ਹੁੰਦਾ ਤਾਂ ਉਹਦਾ ਨਾਮ ਜ਼ਰੂਰ ਹੁੰਦਾ, ਪੁਆਇੰਟ ਠੀਕ ਹੈ। ਅਤੇ ਬਾਕੀ ਸਹੀ ਹੈ, ਮਿਊਜ਼ਿਕ ਤੁਹਾਨੂੰ ਪਤਾ ਬੀਪ ਰਾਕ ਦਾ, ਲਿਰਿਕਸ ਜਾਨੀ ਦੇ ਆ। ਅਤੇ ਇੱਕ ਯਾਰ ਜਿਗਰੀ ਕਸੂਤੀ ਡਿਗਰੀ ਵਾਲਾ ਜਿਹੜਾ ਮੁੰਡਾ, ਉਹਦਾ ਮੈਨੂੰ ਨਾਮ ਨਹੀਂ ਪਤਾ ਗਾ, ਉਹ ਫਿਲਮ ਦੇ ਵਿੱਚ ਆ ਵਾਲਾ, ਹਾਂ, ਅਤੇ ਇਹਦਾ ਮੈਨੂੰ ਨਾਮ ਨਹੀਂ ਪਤਾ ਗਾ, ਬਟ ਫਿਲਮ ਦੇ ਵਿੱਚ ਆ ਗਿਆ ਹੈ ਨਾ। ਸੋ ਇਹ ਥੀਏਟਰ ਆਰਟਿਸਟ ਆ ਸਾਰੇ। ਸੋ ਜਿਹੜੇ ਬੰਦੇ ਵਧੀਆ ਕੰਮ ਕਰਦੇ ਯਾਰ, ਉਹਨਾਂ ਨੂੰ ਉਹਨਾਂ ਦੀ ਪ੍ਰਮੋਸ਼ਨ ਜ਼ਰੂਰ ਹੁੰਦੀ ਆ, ਉਹਨਾਂ ਨੂੰ ਇੱਕ ਵਧੀਆ ਪਲੇਟਫਾਰਮ ਜ਼ਰੂਰ ਮਿਲਦਾ, ਵੱਡੀ ਸਕਰੀਨ 'ਤੇ ਉਹ ਜਾ ਕੇ ਆਪਣਾ ਐਕਟਿੰਗ ਦਾ ਜਿਹੜਾ ਜਾਦੂ ਜ਼ਰੂਰ ਬਿਖੇਰਦੇ ਆ। ਅਤੇ ਫਿਲਮ ਦਾ ਕੋਨਸੈਪਟ ਮੈਨੂੰ ਵਧੀਆ ਲੱਗਾ ਕਿ ਪਹਿਲਾਂ ਦੋਨੇ ਜਣੇ ਦੋਸਤ ਆ, ਉਸ ਤੋਂ ਬਾਅਦ ਪਤਾ ਨਹੀਂ ਕੀ ਉਹਨਾਂ ਦੀ ਲਾਈਫ ਦੇ ਵਿੱਚ ਮੋੜ ਆਉਂਦਾ। ਐਮੀ ਨੂੰ ਥੋੜ੍ਹਾ ਏਜਡ ਦਿਖਾਇਆ, ਬੀਅਰਡ ਉਹਦੀ ਥੋੜ੍ਹੀ ਚਿੱਟੀ ਜਿਹੀ ਕਰਤੀ ਹੈ ਨਾ, ਅਤੇ ਬਾਹਰ ਚਲੇ ਗਏ ਉਹ, ਬਾਹਰ ਜਾ ਕੇ ਹੁਣ ਪਤਾ ਨਹੀਂ ਕਿੱਦਾਂ ਗਏ ਦੋਨੇ, ਕੌਣ ਪਹਿਲਾਂ ਗਿਆ ਕੌਣ ਬਾਅਦ ਚੋਂ ਗਿਆ, ਮਤਲਬ ਕਾਫੀ ਸਸਪੈਂਸ ਰੱਖਿਆ ਇਹਨਾਂ ਨੇ ਟ੍ਰੇਲਰ ਦੇ ਵਿੱਚ, ਪੂਰੀ ਫਿਲਮ ਨੂੰ ਡਿਸਕਲੋਜ਼ ਨਹੀਂ ਕੀਤਾ। ਸੋ ਸਹੀ ਹੈ, ਮੈਨੂੰ ਤਾਂ ਵਧੀਆ ਲੱਗੀ ਵੀਡੀਓ, ਮਤਲਬ ਟ੍ਰੇਲਰ। ਤੁਹਾਨੂੰ ਕਿੱਦਾਂ ਲੱਗਾ ਨੀਚੇ ਕਮੈਂਟ ਕਰਕੇ ਦੱਸੋ, ਐਂਡ ਕੀ ਹੋ ਸਕਦੀ ਹੈ ਫਿਲਮ ਦੀ ਸਟੋਰੀ ਹੈ ਨਾ, ਉਹ ਵੀ ਕਮੈਂਟ ਕਰਕੇ ਦੱਸੋ। ਗਾਣੇ ਤਾਂ ਇਹਦੇ ਘੈਂਟ ਹੈਗੇ ਹੀ ਹੈਗੇ ਆ, ਸੈਡ ਪਲੱਸ ਰੋਮੈਂਟਿਕ, ਅਤੇ ਜਿਹੜੀ ਇਹਨਾਂ ਦੀ ਕਮਿਸਟਰੀ ਹੈ ਨਾ, ਉਹ ਐਕਚੁਅਲੀ ਬਹੁਤ ਹੀ ਜ਼ਿਆਦਾ ਜਚੀ ਹੈ ਨਾ। ਅੰਗਰੇਜ਼ ਫਿਲਮ ਤੋਂ ਇਹਨਾਂ ਦੀ ਕਮਿਸਟਰੀ ਸ਼ੁਰੂ ਹੋਈ ਸੀ, ਅਤੇ ਉੱਥੋਂ ਸ਼ੁਰੂ ਹੁੰਦੀ ਹੁੰਦੀ, ਅਤੇ ਮਤਲਬ ਉਸ ਤੋਂ ਬਾਅਦ ਕਿਹੜੀ ਫਿਲਮ ਆਈ ਸੀ, ਕਿਸਮਤ, ਕਿਸਮਤ 2 ਆ ਗਈ, ਇੱਕ ਹੋਰ ਫਿਲਮ ਆਈ ਸੀ, ਨਾਮ ਨਹੀਂ ਯਾਦ ਆ ਰਿਹਾ, ਤੁਹਾਨੂੰ ਵੀ ਕਿਸੇ ਨੂੰ ਯਾਦ ਆ ਤਾਂ ਮੈਨੂੰ ਚ ਕਮੈਂਟ ਕਰਕੇ ਦੱਸ ਦਿਓ। ਇੱਕ ਹੋਰ ਫਿਲਮ ਆਈ ਸੀ ਇਹਨਾਂ ਦੋਨਾਂ ਦੀ ਹੈ ਨਾ, ਅਤੇ ਸਰਗੁਣ ਮਹਿਤਾ ਦੀ ਗਿੱਪੀ ਦੇ ਨਾਲ ਵੀ ਕਮਿਸਟਰੀ ਸੀ, ਪਰ ਉਹ ਵਰਕ ਨਹੀਂ ਕਰ ਪਾਈ। ਮੇਰੇ ਖਿਆਲ ਸਰਗੁਣ ਮਹਿਤਾ ਦੀ ਦਲਜੀਤ ਦੇ ਨਾਲ ਜਿਹੜੀ ਕਮਿਸਟਰੀ ਆ, ਉਹ ਵੀ ਵੇਖਣ ਵਾਲੀ ਹੋਊਗੀ ਜੇਕਰ ਇਹਨਾਂ ਦੋਨਾਂ ਦੀ ਕਦੇ ਫਿਲਮ ਆਈ ਤਾਂ। ਠੀਕ ਹੈ, ਸੋਨਮ ਬਾਜਵਾ ਦੀ ਐਮੀ ਵਿਰਕ ਨਾਲ ਵੀ ਸੀ, ਦਲਜੀਤ ਨਾਲ ਵੀ ਸੀ, ਸੋਨਮ ਬਾਜਵਾ ਦੀ ਗਿੱਪੀ ਨਾਲ ਨਹੀਂ ਹੋਈ ਮੇਰੇ ਖਿਆਲ ਹਜੇ ਤੱਕ। ਠੀਕ ਆ, ਅਤੇ ਮਤਲਬ ਦੇਖਣ ਵਾਲਾ ਬਣੂਗਾ, ਕੋਨਸੈਪਟ ਇਹਨਾਂ ਦਾ ਮੈਨੂੰ ਅੱਛਾ ਲੱਗਾ। ਦੇਖਦੇ ਹਾਂ ਐਂਡ 'ਚ ਕਿਸੇ ਨੂੰ ਮਾਰਦੇ ਆ ਕਿ ਨਹੀਂ, ਮਤਲਬ ਸਟੋਰੀ ਦੀ ਡਿਮਾਂਡ ਕੀ ਹੈ ਨਾ, ਦੇਖਦੇ ਹਾਂ ਉਹ ਕਿ ਕਿੱਦਾਂ ਦਾ ਕੰਮ ਹੋਣਾ। ਬਾਕੀ ਮੈਨੂੰ ਲੱਗਦਾ ਫਿਲਮ ਉਨਾ ਚਿਰ ਹਿੱਟ ਨਹੀਂ ਹੁੰਦੀ ਜਿੰਨਾ ਚਿਰ ਸਰਗੁਣ ਮਹਿਤਾ ਰੋਂਦੇ ਨਹੀਂ, ਅਤੇ ਠੀਕ ਆ, ਸਹੀ ਆ। ਬਾਕੀ ਮੈਨੂੰ ਤਾਂ ਵਧੀਆ ਲੱਗਿਆ, ਤੁਹਾਨੂੰ ਕਿੱਦਾਂ ਲੱਗਾ ਨੀਚੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ, ਐਂਡ ਕਮੈਂਟ ਜ਼ਰੂਰ ਕਰਿਓ ਜਿੱਦਾਂ ਮੈਂ ਸਟਾਰਟਿੰਗ 'ਚ ਕਿਹਾ ਸੀ, ਕਮੈਂਟ ਜ਼ਰੂਰ ਕਰਿਓ, ਲਾਈਕ ਕਰ ਲਿਓ, ਅਤੇ ਹੋਰ ਦੱਸਿਓ ਕਿਹੜੀ ਵੀਡੀਓ ਦਾ ਆਪਾਂ ਰਿਐਕਸ਼ਨ ਕਰਨਾ। ਇਸ ਤੋਂ ਬਾਅਦ ਜਿਹੜੀ ਵੀਡੀਓ ਅਪਲੋਡ ਹੋਣੀ ਆ, ਉਹ ਅੱਗੇ ਮੂਸਾ ਜੱਟ ਹੈ, ਅਤੇ ਉਹ ਵੀ ਦੇਖ ਕੇ ਜਾਇਓ, ਮਤਲਬ ਦੇਖ ਲਿਓ, ਹਜੇ ਤਾਂ ਨਹੀਂ, ਹਜੇ ਤਾਂ ਅਪਲੋਡ ਨਹੀਂ ਹੋਈ, ਉਹ ਨਹੀਂ ਹੋ ਸਕਦਾ, ਥੋੜ੍ਹਾ ਟਾਈਮ ਬਾਅਦ ਹੋ ਜਾਏਗੀ, ਪਰ ਦੇਖ ਕੇ ਜਾਇਓ। ਠੀਕ ਹੈ, ਮੈਂ ਮਤਲਬ ਤੁਹਾਨੂੰ ਕਿਸੇ ਹੋਰ ਵੇਲੇ ਤਦ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।